तुसी देख रहे हो द अनम्यूट। मैं हाँ राजविंदर कौर और इस वेले दी वड्डी खबर करनाल तो सामने आ रही है। करनाल दे विच अज किसानां दे वल्लों महापंचायत दा ऐलान कीता गया सी। वड्डी गिणती दे विच किसान करनाल पहुँचदे भी है पर सरकार द्वारा स्थिति नूं भांपदे होए किसानां दे नाल एक मीटिंग रखी जांदी है। 11 मैंबरी वफद दी सरकार दे नाल मीटिंग हुंदी है। तकरीबन 3 घंटे मीटिंग चलदी है पर इस दा नतीजा बेसिट्टा ही रहा क्योंकि किसानों दी जिहड़ियां मंगां सी प्रशासन दे द्वारा सरकार दे द्वारा वो मंगां नहीं मन्नियां गईयां, जिस तों बाद बलवीर सिंह राजेवाल ने ऐलान कीता कि किसान हुण कतरे दा घिराओ करनगे। बलवीर सिंह राजेवाल दे कहण दी देर सी कि किसानों ने वड्डी गिणती दे विच कतरे दे वल कूच करना शुरू कर दिता, हालांकि उत्थे प्रशासन दे द्वारा बैरीकेडिंग की गई है। तो बलवीर सिंह राजेवाल ने यह भी कहा कि जिहड़ी बैरीकेडिंग है वह नहीं तोड़ी जाएगी, बैरीकेडिंग दे पिछे ही बैठे जाणगे किसान ते जे लोड़ पई तां उत्थे ही गिरफ्तारियां भी दित्तियां जाणगियां। क्योंकि किसानां दीआं दो अहम मंगां सी, पहली मंग सी कि करनाल दे विच जदों लाठीचार्ज हुंदा है तां इक जिहड़ा किसान आ उत्थे शहीद हो जांदा है उसनूं 25 लाख रुपए दित्ते जाण उसदे परिवार नूं ते नाल ही किसी एक मैंबर नूं सरकारी नौकरी दित्ती जावे। तो दूजी मंग सी कि जिहड़ा एसडीएम है जिहने लाठीचार्ज दा ऑर्डर दित्ता सीगा उन्हों बर्खास्त किया जाए ना उहदे ते परचा दर्ज किया जाए, 302 दा परचा किया जाए, पर सरकार ने किसानां दी मंगां नहीं मनियां, जिस तों बाद किसानां दे विच इक रोस हुंदा ते करनाल च जिहड़ी स्थिति हुण विगड़दी नज़र आ रही है। तो ज़्यादा जानकारी दे लई साडे सहयोग रवि संगराऊ जी साडे नाल मौजूद ने, उहनां नाल गलबात करदे हां ते जानण दी कोशिश करदे हां कि करनाल दे विच किस तरह के हालात ने इस समय। जी रवि बिल्कुल राजविंदर, असी मौके ते मौजूद हाँ और जेकर मैं हुण दे हालातां दी गल करां तां हालात काफी नाजुक ने, तनावपूर्ण भी है। तनावपूर्ण इस करके है क्योंकि किसानां दा रोष सी, एक गुस्सा सी कि जिस एसडीएम ने उस वेले ताना शाह फरमान जारी किया सी कि तुसीं किसानां दे सिर पाड़ सकदे हो, बार बार रिपीट यह गल करते रहे एसडीएम और उसे दे रोस वजों यह मंग सी कि उस दिन यह सब कुछ होया भी तो उस एसडीएम नूं बर्खास्त किया जाए और 302 वर्गियां धारावां जो कतल दे विच लगदियां ने धारावां दर्ज कीतियां जाण, तां इह लगातार मंग जिहड़ी आ उह प्रशासन दे वल्लों कीती जा रही सी। इस तों पहलां ਰੋਂਦਾ ਦੇ ਵਿੱਚ ਇੱਕ ਪੰਚਾਇਤ ਕੀਤੀ ਜਾਂਦੀ ਹੈ, ਮਹਾਂਪੰਚਾਇਤ ਕੀਤੀ ਜਾਂਦੀ ਹੈ, ਉਸ ਦੇ ਵਿੱਚ ਐਲਾਨ ਹੁੰਦਾ ਹੈ ਕਿ ਜੇਕਰ ਪ੍ਰਸ਼ਾਸਨ ਉਹਨਾਂ ਦੀਆਂ ਮੰਗਾਂ ਨਹੀਂ ਮੰਨਦਾ ਤਾਂ 7 ਸਤੰਬਰ ਨੂੰ ਇਹ ਵੱਡਾ ਇਕੱਠ ਕੀਤਾ ਜਾਏਗਾ। ਤਾਂ ਬਿਲਕੁਲ ਉਸੇ ਤਰਜ਼ ਤੇ ਅੱਜ ਇਹ ਇਕੱਠ ਕੀਤਾ ਗਿਆ, ਹਾਲਾਂਕਿ ਪ੍ਰਸ਼ਾਸਨ ਨੇ ਸੰਯੁਕਤ ਕਿਸਾਨ ਮੋਰਚੇ ਦੀ ਸ਼ਮੂਲੀਅਤ ਨੂੰ ਦੇਖਦਿਆਂ ਸਮੇਂ ਨੂੰ ਨਾਪਦਿਆਂ ਉਹਨਾਂ ਇਹ ਐਲਾਨ ਕੀਤਾ ਕਿ ਅਸੀਂ ਮੀਟਿੰਗ ਕਰਾਂਗੇ, ਚਰਚਾ ਕਰਾਂਗੇ, ਨੈਗੋਸੀਏਸ਼ਨ ਕਰਾਂਗੇ ਔਰ 3 ਘੰਟੇ ਦੀ ਚਰਚਾ ਦੇ ਵਿੱਚ ਨਤੀਜਾ ਸਾਹਮਣੇ ਨਹੀਂ ਆਉਂਦਾ। ਲਗਾਤਾਰ ਡਿਪਟੀ ਕਮਿਸ਼ਨਰ ਕਹਿੰਦੇ ਨੇ ਕਿ ਸਰਕਾਰ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਅੱਗੋਂ ਜਵਾਬ ਮਿਲਦਾ ਕਿ 1 ਮਹੀਨੇ ਦਾ ਸਮਾਂ ਤੁਸੀਂ ਸਾਨੂੰ ਦਿਓ ਤਾਂ ਕਿ ਅਸੀਂ ਜਾਂਚ ਕਰਵਾ ਸਕੀਏ ਕਿ ਕੀ ਉਸ ਐਸਡੀਐਮ ਦੀ ਕੋਈ ਗਲਤੀ ਸੀ ਜਾਂ ਨਹੀਂ। ਪਰ ਸੰਯੁਕਤ ਕਿਸਾਨ ਮੋਰਚੇ ਨੇ ਇਸ ਮੰਗ ਨੂੰ ਨਕਾਰ ਦਿੱਤਾ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਤੁਹਾਡੇ ਕੋਲ ਵੀਡੀਓ ਹੈ, ਪ੍ਰੂਫ ਹੈ, ਤੁਸੀਂ ਉਸ ਨੂੰ ਦੇਖ ਸਕਦੇ ਹੋ ਤਾਂ ਸਿੱਧੇ ਤੌਰ ਤੇ ਉਹ ਐਸਡੀਐਮ ਦੋਸ਼ੀ ਹੈ ਤਾਂ ਉਹਨੂੰ ਸਜ਼ਾ ਦੇਣੀ ਬਣਦੀ ਹੈ। ਪਰ ਜਿਵੇਂ ਹੀ ਇਹ ਬੇਸਿੱਟਾ ਰਹਿੰਦੀ ਆ ਤਾਂ ਬਲਵੀਰ ਸਿੰਘ ਰਾਜੇਵਾਲ ਜੋ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਵੀ ਕਰਦੇ ਆ ਉਹ ਸਟੇਜ ਤੇ ਆਉਂਦੇ ਔਰ ਐਲਾਨ ਕਰਦੇ ਨੇ ਕਿ ਉਹ ਹੁਣ ਸੈਕਟਰੀਏਟ ਦਾ ਘਿਰਾਓ ਕਰਨਗੇ। ਤਾਂ ਜਿਸ ਵੇਲੇ ਅਸੀਂ ਜਿਸ ਜਗ੍ਹਾ ਤੇ ਖੜੇ ਹਾਂ, ਜਿਸ ਸਥਾਨ ਤੇ ਖੜੇ ਹਾਂ, ਇੱਥੇ ਇੱਕ ਬਹੁਤ ਵੱਡਾ ਹਜ਼ੂਮ ਜਿੰਨਾ ਵੀ ਕਹਿ ਲਈਏ ਕਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ ਔਰ ਨਾਲ ਹੀ ਜੋ ਫਲਾਈਓਵਰ ਬਣਿਆ ਉਹਦੇ ਤੇ ਵੀ ਵੱਡੀ ਗਿਣਤੀ ਦੇ ਵਿੱਚ ਕਿਸਾਨ ਜੋ ਖੜੇ ਨੇ ਔਰ ਸਾਡੇ ਬਿਲਕੁਲ ਸਾਹਮਣੇ ਜੋ ਤਸਵੀਰਾਂ ਅਸੀਂ ਦੇਖ ਰਹੇ ਹਾਂ ਜਾਂ ਸਾਡਾ ਕੈਮਰਾ ਕੈਦ ਕਰ ਰਿਹਾ ਹੈ ਉਹ ਨੈਟਵਰਕ ਦੀ ਵਜ੍ਹਾ ਨਾਲ ਅਸੀਂ ਸਾਂਝੀਆਂ ਨਹੀਂ ਕਰ ਸਕਦੇ, ਪਰ ਇਸ ਵੇਲੇ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਤੈਨਾਤ ਹੈ, ਵੱਖ ਵੱਖ ਟੁਕੜੀਆਂ ਜਿਹੜੀਆਂ ਨੇ ਉਹ ਪੁਲਿਸ ਦੀਆਂ ਤੈਨਾਤ ਕੀਤੀਆਂ ਗਈਆਂ ਨੇ ਔਰ ਹਜ਼ੂਮ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਇਹ ਜਿਹੜੀ ਰੋਕ ਸੀ ਪ੍ਰਸ਼ਾਸਨ ਦੀ ਉਸ ਤੋਂ ਵੀ ਬਿਲਕੁਲ ਸ਼ਾਂਤੀ ਦੇ ਨਾਲ ਅੱਗੇ ਲੰਘ ਰਿਹਾ। ਇਸ ਵੇਲੇ ਵੀ ਲਗਾਤਾਰ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਲਗਾਤਾਰ ਇਹ ਹਾਲਾਤ ਜਿਹੜੇ ਆ ਸਾਂਝੇ ਕਰ ਰਹੇ ਹਾਂ ਕਿ ਪ੍ਰਸ਼ਾਸਨ ਦੀ ਸ਼ਾਂਤੀ ਦੇ ਨਾਲ ਮੋਰਚੇ ਦੇ ਲੋਕ ਅੱਗੇ ਵੱਧ ਰਹੇ ਨੇ ਔਰ ਹਾਲਾਤ ਜਿਹੜੇ ਨੇ जी रवि। और जिस तरह बलवीर सिंह राजेवाल ने कहा सीगा कि जिहड़ी बैरीकेडिंग की गई है बैरीकेडिंग नहीं तोड़ी जाएगी, उस तो पिछे बैठ जाएंगे किसान ते गिरफ्तारियां देनियां पईयां तां ओह वी देनियां पैणगियां, तुहानूं की लगता है कि जिहड़ा रोस मार्च है किसानां दे द्वारा इह शांतिपूर्ण किया जाऊगा कि स्थिति किते ना किते नाजुक हो सकती है?
ਨਹੀਂ ਰਾਜਿੰਦਰ ਬਿਲਕੁਲ ਇਹ ਕਿਆਸ ਲਾਏ ਜਾ ਰਹੇ ਸੀ ਕਿ ਜਿਸ ਤਰ੍ਹਾਂ ਦਾ ਰੋਸ ਕਿਸਾਨਾਂ ਦੇ ਵਿੱਚ ਹੈ ਤਾਂ ਹਜ਼ੂਮ ਕੋਈ ਗਲਤੀ ਕਰੇਗਾ ਪਰ ਅਜਿਹਾ ਕੁਝ ਨਹੀਂ ਜੇ ਜੋ ਸੰਯੁਕਤ ਕਿਸਾਨ ਮੋਰਚਾ ਨਿਰਦੇਸ਼ ਦੇ ਰਿਹਾ ਬਿਲਕੁਲ ਇੱਥੇ ਫੋਲੋ ਕੀਤੇ ਜਾ ਰਹੇ ਨੇ ਤਾਂ ਅੱਗੇ ਪ੍ਰਸ਼ਾਸਨ ਕੋਸ਼ਿਸ਼ ਜ਼ਰੂਰ ਕਰ ਰਿਹਾ ਕਿ ਰੋਕਿਆ ਜਾਵੇ ਨੈਗੋਸੀਏਸ਼ਨ ਵੀ ਸਾਡੇ ਸਾਹਮਣੇ ਬਿਲਕੁਲ ਰਕੇਸ਼ ਟਕੈਤ ਗੁਰਨਾਮ ਸਿੰਘ ਚਡੂਨੀ ਔਰ ਸੁਖਿੰਦਰ ਯਾਦਵ ਔਰ ਤਮਾਮ ਵੱਡੇ ਲੀਡਰ ਸੰਯੁਕਤ ਕਿਸਾਨ ਮੋਰਚੇ ਦੇ ਗੱਲਬਾਤ ਵੀ ਕਰ ਰਹੇ ਨੇ ਪਰ ਇਹ ਜੋ ਹਜ਼ੂਮ ਹੈ ਜੋ ਲੋਕ ਨੇ ਉਹ ਗਲਤੀ ਬਿਲਕੁਲ ਨਹੀਂ ਕਰ ਰਹੇ ਉਹਨਾਂ ਦੇ ਹੱਥਾਂ ਵਿੱਚ ਝੰਡੇ ਫੜੇ ਨੇ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਉਹ ਅਪੀਲ ਕਰ ਰਹੇ ਨੇ ਕਿ ਸਾਨੂੰ ਅੱਗੇ ਵਧਣ ਦਿਓ ਸਾਡਾ ਫੈਸਲਾ ਸੀ ਕਿ ਸੈਕਟਰੀਏਟ ਜਾਣਾ ਸਾਨੂੰ ਜਾਣ ਦਿਓ ਪਰ ਬਿਲਕੁਲ ਹਾਲਾਤ ਜੇਕਰ ਖਰਾਬ ਹੁੰਦੇ ਨੇ ਤਾਂ ਉਹਦੀ ਵਜ੍ਹਾ ਪ੍ਰਸ਼ਾਸਨ ਤਾਂ ਹੋ ਸਕਦਾ ਪਰ ਇਹ ਲੋਕ ਨਹੀਂ ਹੋ ਸਕਦੇ ਇਹ ਲੋਕ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਆਪਣਾ ਰੋਸ ਪ੍ਰਦਰਸ਼ਨ ਕਰ ਰਹੇ ਨੇ ਰਾਜਿੰਦਰ जी और रवि किते ना किते तुहानूं नहीं लगता कि किसानां दे विच एक रोस तां होऊगा क्योंकि 3 घंटे मीटिंग चलती है तो उस तों बाद जिहड़ी मीटिंग बेसिट्टा हुंदी है कोई नतीजा नहीं निकलता क्योंकि करनाल दे विच बहुत बुरी तरह जिहड़ा किसानां ते लाठीचार्ज किया गया सी और किसानां दीआं मंगां भी नहीं मन्नियां गईआं ਬਿਲਕੁਲ ਰੋਸ ਤਾਂ ਬਿਲਕੁਲ ਹੈ ਰਾਜਵਿੰਦਰ ਪਰ ਇੱਥੇ ਮੈਂ ਹਾਲਾਤ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਸ ਰੋਕ ਤੇ ਅਸੀਂ ਖੜੇ ਸੀ ਜਿੱਥੇ ਪ੍ਰਸ਼ਾਸਨ ਵੱਲੋਂ ਰੋਕਿਆ ਗਿਆ ਸੀ ਇੱਕ ਰਸਤਾ ਦੇ ਦਿੱਤਾ ਗਿਆ ਇਹ ਹੁਣ ਦਾ ਅਪਡੇਟ ਤੁਹਾਡੇ ਨਾਲ ਮੈਂ ਸਾਂਝਾ ਕਰ ਰਿਹਾ ਕਿ ਰਸਤਾ ਦੇ ਦਿੱਤਾ ਗਿਆ ਔਰ ਬੜੀ ਸ਼ਾਂਤਮਈ ਤਰੀਕੇ ਦੇ ਨਾਲ ਨਾਰੇਬਾਜ਼ੀ ਦੇ ਨਾਲ ਕਿਸਾਨ ਜਿਹੜੇ ਨੇ ਉਹ ਅੱਗੇ ਵੱਧ ਰਹੇ ਨੇ ਹਾਲਾਂਕਿ ਪ੍ਰਸ਼ਾਸਨ ਦੇ ਨਾਲ ਚਰਚਾ ਕੀ ਹੋਈ ਆ ਇਹ ਵੀ ਸਾਂਝਾ ਕਰਾਂਗੇ ਚਰਚਾ ਜ਼ਰੂਰ ਹੋਈ ਆ ਪ੍ਰਸ਼ਾਸਨ ਦੇ ਨਾਲ ਪਰ ਇੱਕ ਰਸਤਾ ਛੋਟਾ ਰਸਤਾ ਜ਼ਰੂਰ ਦੇ ਦਿੱਤਾ ਗਿਆ ਔਰ ਹਜ਼ੂਮ ਅੱਗੇ ਵੱਧ ਰਿਹਾ ਰੋਸ ਜ਼ਰੂਰ ਔਰ ਕਿਸਾਨਾਂ ਦੇ ਵੱਲੋਂ ਆਪਣੇ ਵਿਛੜ ਚੁੱਕੇ ਸਾਥੀਆਂ ਦੇ ਲਈ ਇੱਕ ਸ਼ਰਧਾ ਦੇ ਫੁੱਲ ਵੀ ਉਹ ਇਹ ਸ਼ਾਂਤਮਈ ਤਰੀਕੇ ਨਾਲ ਪ੍ਰਦਰਸ਼ਨ ਕਰਕੇ ਉਹ ਭੇਟ ਕਰ ਰਹੇ ਨੇ ਰਾਜਵਿੰਦਰ ਜੀ ਔਰ ਰਵੀ ਅੱਗੇ ਦੀ ਰਣਨੀਤੀ ਤੁਹਾਨੂੰ ਕੀ ਲੱਗਦਾ ਕਿ ਕੀ ਹੋਵੇਗੀ ਕਿਸਾਨਾਂ ਦੀ ਦੇਖੋ ਅੱਜ ਦਾ ਜੋ ਫੈਸਲਾ ਸੀ ਕਿ ਸੈਕਟਰੀਏਟ ਘੇਰਿਆ ਜਾਏਗਾ ਤਾਂ ਉਸੇ ਫੈਸਲੇ ਦੇ ਮੁਤਾਬਕ ਨਾ ਤਾਂ ਇਹਨਾਂ ਲੋਕਾਂ ਨੂੰ ਨਾਰਾਜ਼ ਹੋਣ ਦਿੱਤਾ ਸੰਯੁਕਤ ਕਿਸਾਨ ਮੋਰਚੇ ਨੇ ਔਰ ਸਥਿਤੀ ਨਾ ਹੀ ਤਣਾਅਪੂਰਨ ਹੋਈ ਆ ਹੁਣ ਅਗਲਾ ਜਿਹੜਾ ਫੈਸਲਾ ਹੋਏਗਾ ਹੁਣ ਕਿਉਂਕਿ ਹਾਲੇ ਤੱਕ ਕਿਸਾਨ ਜਿਹੜੇ ਨੇ ਉਹ ਸੈਕਟਰੀਏਟ ਵੱਲ ਨੂੰ ਵੱਧ ਰਹੇ ਨੇ ਅਗਲਾ ਫੈਸਲਾ ਸੈਕਟਰੀਏਟ ਤੱਕ ਪਹੁੰਚਣ ਤੇ ਜ਼ਰੂਰ ਸਾਹਮਣੇ ਆ ਸਕਦਾ ਹੈ ਕਿ ਅੱਗੇ ਪ੍ਰਸ਼ਾਸਨ ਕਿਸ ਤਰੀਕੇ ਦੇ ਨਾਲ ਟ੍ਰੀਟ ਕਰਦਾ ਹੈ ਕਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਦਾ ਫੈਸਲਾ ਹੋ ਸਕਦਾ ਹੈ ਜੇਕਰ ਹਾਲਾਤ ਤਣਾਅਪੂਰਨ ਹੁੰਦੇ ਨੇ ਜਾਂ ਨਾਜ਼ੁਕ ਬਣਦੇ ਨੇ ਤਾਂ ਫੈਸਲਾ ਜੋ ਤਿੱਖਾ ਵੀ ਆ ਸਕਦਾ ਹੈ ਜੀ ਰਾਜਵਿੰਦਰ ਰਵੀ ਤੁਹਾਡੇ ਤੋਂ ਜਾਣਕਾਰੀ ਲੈਣ ਲਈ ਸ਼ੁਕਰੀਆ ਅੱਗੇ ਦੀ ਜਾਣਕਾਰੀ ਇਸੇ ਤਰ੍ਹਾਂ ਹੀ ਆਪਾਂ ਦਰਸ਼ਕਾਂ ਨੂੰ ਦਿੰਦੇ ਰਵਾਂਗੇ ਕਿਸ ਤਰ੍ਹਾਂ ਦੇ ਹਾਲਾਤ ਅੱਗੇ ਜਦੋਂ ਕਿਸਾਨ ਸਕੱਤਰੇ ਤੋਂ ਪਹੁੰਚਦੇ ਆ ਕਿਸ ਤਰ੍ਹਾਂ ਦੇ ਹਾਲਾਤ ਉੱਥੇ ਹੋਣਗੇ ਉਹ ਜਾਣਕਾਰੀ ਵੀ ਸਾਂਝੀ ਕਰਾਂਗੇ ਜੁੜੇ ਰਹੋ ਤੁਸੀਂ ਅਨਮਿਊਟ ਦੇ ਨਾਲ